ਵੈਲਕਮ ਬੈਕ ਓਨਟਾਰੀਓ ਕੈਨੇਡਾ ਔਰ ਸਾਹਮਣੇ ਗੁਰੂ ਘਰ ਦੇਖ ਰਹੇ ਹੋ ਜੀ ਆਪ ਓਨਟਾਰੀਓ ਖਾਲਸਾ ਦਰਬਾਰ ਬਰੈਂਪਟਨ ਡਿਕਸੀ ਘਰ ਗੁਜ਼ਾਰਾ ਵੀ ਕਹਿੰਦੇ ਇਹਨਾਂ ਨੂੰ ਪਰ ਅੱਜ ਆਪ ਨੂੰ ਲੈ ਕੇ ਚੱਲਦੇ ਹਾਂ ਅਸੀਂ ਓਨਟਾਰੀਓ ਖਾਲਸਾ ਦਰਬਾਰ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਜੀ ਕੀਰਤਪੁਰ ਪਾਰਕ ਲੇਕਿਨ ਮੈਨੂੰ ਕੀਰਤਪੁਰ ਸਾਹਿਬ ਪਾਰਕ ਕਹਿਣਾ ਜ਼ਿਆਦਾ ਅੱਛਾ ਲੱਗਦਾ ਹੈ ਬੇਦੀ ਸਾਹਿਬ ਸਾਡੇ ਨਾਲ ਨੇ ਅਤੇ ਆਈਏ ਸੁਣਦੇ ਹਾਂ ਜੀ ਇਹਨਾਂ ਦੀ ਗੱਲਬਾਤ ਔਰ ਦੇਖਦੇ ਹਾਂ ਕੀਰਤਪੁਰ ਸਾਹਿਬ ਪਾਰਕ ਲਓ ਜੀ ਬੇਦੀ ਸਾਹਿਬ ਆ ਚੁੱਕੇ ਨੇ ਸਾਡੇ ਕੀਰਤਪੁਰ ਪਾਰਕ ਵਿੱਚ ਬਹੁਤ ਵਧੀਆ ਮਾਹੌਲ ਹੈ ਇੱਥੇ ਦਾ ਔਰ ਇਹ ਬੜਾ ਵਧੀਆ ਬਣਾਇਆ ਹੋਇਆ ਹਾਂਜੀ ਬੇਦੀ ਦਾ ਆ ਰਿਹਾ ਮਜ਼ਾ ਹਾਂਜੀ ਬਹੁਤ ਮਜ਼ਾ ਜੀ ਵਾਹਿਗੁਰੂ ਖਾਲਸਾ ਫਤਿਹ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਜੀਓ ਕੈਨੇਡਾ ਚੈਨਲ ਦਾ ਜਿਹੜਾ ਸਾਨੂੰ ਦਰਸ਼ਨ ਕਰਾ ਦਿੰਦੇ ਵਾਹਿਗੁਰੂ ਵਾਹਿਗੁਰੂ ਗੁਰੂ ਘਰ ਦੀ ਜਗ੍ਹਾ 'ਚ ਹੀ ਬਣਿਆ ਜੀ ਕੀਰਤਪੁਰ ਸਾਹਿਬ ਪਾਰਕ ਔਰ ਹਵਾ ਵੀ ਅੱਛੀ ਖਾਸੀ ਚੱਲਦੀ ਪਈ ਸਾਹਮਣੇ ਗੁਰੂ ਘਰ ਤਾਂ ਇਹ ਚੱਲਦੇ ਹਾਂ ਜੀ ਕੀਰਤਪੁਰ ਸਾਹਿਬ ਪਾਰਕ 'ਚ ਔਰ ਇਹ ਦੇਖਾਂ ਜੋ ਗੁਰਬਾਣੀ ਚੱਲ ਰਹੀ ਹੈ ਇੱਥੇ ਜੋ ਕਿ ਆਪਦੇ ਮਨ ਨੂੰ ਵੀ ਛੁੰਦੀ ਹੈ ਬਹੁਤ ਹੀ ਪੀਸਫੁਲੀ ਜਗ੍ਹਾ ਹੈ ਔਰ ਹਾਰਡਲੀ ਰਿਕਮੈਂਡ ਅਗਰ ਤੁਸੀਂ ਕੈਨੇਡਾ ਕੰਟਰੀ 'ਚ ਆਓ ਤਾਂ ਇਸ ਜਗ੍ਹਾ 'ਤੇ ਜ਼ਰੂਰ ਆਓ ਵਾਕਿਆ 'ਚ ਆਪ ਨਿਰਾਸ਼ ਵੀ ਨਹੀਂ ਹੋਗੇ ਔਰ ਆਪ ਨੂੰ ਬਹੁਤ ਅੱਛਾ ਵੀ ਲੱਗੇਗਾ ਇੱਥੇ ਆ ਕੇ ਕੀਰਤਪੁਰ ਸਾਹਿਬ ਕੇ ਪਾਰਕ ਕੇ ਕਾਰੀਡੋਰ ਕੇ ਸਾਥ ਸਾਥ ਫੂਲੋਂ ਕੀ ਸਜਾਵਟ ਵੀ ਬਹੁਤ ਅੱਛੀ ਹੋਤੀ ਹੈ ਲੇਕਿਨ ਅਬ ਮੌਸਮ ਨਹੀਂ ਹੈ ਇਸ ਲਈ ਫੂਲ ਆਪਕੋ ਦਿਖਾਈ ਨਹੀਂ ਦੇਂਗੇ ਲੇਕਿਨ ਬਹੁਤ ਪਿਆਰਾ ਯਹਾਂ ਪਰ ਨਾਮ ਸਿਮਰਨ ਚਲਤਾ ਰਹਿਤਾ ਹੈ ਬਹੁਤ ਪਿਆਰੇ ਪਿਆਰੇ ਸ਼ਬਦ ਔਰ ਸਾਥ ਮੇਂ ਲਿਖੇ ਹੋਏ ਯੇ ਦੇਖ ਸਕਤੇ ਹੈਂ ਗੁਰੂ ਬਾਣੀ ਕੀ ਪੰਕਤੀਆਂ ਜੋ ਕਿ ਆਪਕੇ ਦਿਲ ਕੋ ਵੀ ਛੂਤੀ ਹੈ ਔਰ ਬਹੁਤ ਅੱਛੀ ਲੱਗਤੀ ਹੈ ਜੀਓ ਕੈਨੇਡਾ ਦਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਕਈ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਨੇ ਸਭ ਤੋਂ ਪਹਿਲਾਂ ਸਿੱਖ ਸੰਗਤ ਗੁਰਦੁਆਰਾ ਸਾਨੂੰ ਦਰਸ਼ਨ ਕਰਾਏ ਉਸ ਤੋਂ ਬਾਅਦ ਗਲਿੰਡਨ ਗੁਰਦੁਆਰਾ ਸਾਹਿਬ ਦੇ ਸਾਨੂੰ ਦਰਸ਼ਨ ਕਰਾਏ ਹੁਣ ਅਸੀਂ ਇਹ ਪਹੁੰਚੇ ਹਾਂ ਓਨਟਾਰੀਓ ਸਿੱਖ ਖਾਲਸਾ ਦਰਬਾਰ ਗੁਰਦੁਆਰਾ ਡਿਕਸੀ ਘਰ ਵੀ ਕਹਿੰਦੇ ਡਿਕਸੀ ਘਰ ਵੀ ਡਿਕਸੀ ਗੁਰਦੁਆਰਾ ਵੀ ਕਹਿੰਦੇ ਅਤੇ ਹੁਣ ਅਸੀਂ ਇੱਥੇ ਨਾਲ ਹੀ ਇੱਥੇ ਪਾਰਕ ਹੈ ਕੀਰਤਪੁਰ ਸਾਹਿਬ ਪਾਰਕ ਰੱਖਦੇ ਜ਼ਿਆਦਾ ਅੱਛਾ ਲੱਗਦਾ ਚਲੋ ਉਹਨਾਂ ਦੀ ਗੁਰਦੁਆਰਾ ਸਾਹਿਬ ਦੇ ਅੰਡਰ ਹੀ ਆਉਂਦਾ ਸਭ ਤੋਂ ਵਧੀਆ ਗੱਲ ਜਿਹੜੀ ਸਾਨੂੰ ਉੱਥੇ ਲੱਗੀ ਕੀਰਤਪੁਰ ਦੇ ਵਿੱਚ ਅੰਦਰ ਹੀ ਪਾਰਕ ਦੇ ਵਿੱਚ ਨਾਲ ਨਾਲ ਜਿੱਥੇ ਅਸੀਂ ਚੱਲਦੇ ਸੀ ਨਾਲ ਨਾਲ ਆਪਣਾ ਛੋਟੇ ਛੋਟੇ ਸਪੀਕਰਾਂ ਦੇ ਰਾਹੀਂ ਗੁਰਬਾਣੀ ਦਾ ਬਹੁਤ ਵਧੀਆ ਬਹੁਤ ਹੀ ਅੱਛੇ ਤਰੀਕੇ ਨਾਲ ਅਤੇ ਨਾਲੇ ਸਾਨੂੰ ਆਪਣਾ ਕਿੰਨਾ ਲਿਖੇ ਵਧੀਆ ਵਧੀਆ ਲਿਖਤ ਵਿੱਚ ਸ਼ਬਦ ਲਿਖ ਲਿਖ ਕੇ ਗੁਰਬਾਣੀ ਦਾ ਬਹੁਤ ਵਧੀਆ ਹੈ ਪਾਰਕ ਵੀ ਬਹੁਤ ਵਧੀਆ ਅੰਦਰ ਚੱਲਦੇ ਥੋੜ੍ਹਾ ਦਿਖਾਉਂਦੇ ਹਾਂ ਆਪ ਨੂੰ ਜਿੱਥੇ ਅਸੀਂ ਕਿ ਮੰਜ਼ਿਲ ਤੋਂ ਇਹੀ ਹੈ ਬੰਦੇ ਦੀ ਬੇਦੀ ਸਾਹਿਬ ਹਾਂਜੀ ਹਾਂਜੀ ਇਹ ਉਹ ਜਗ੍ਹਾ ਜੀ ਪ੍ਰਬੰਧਕ ਸੇਵਾਦਾਰ ਜਿਹੜੇ ਓਨਟਾਰੀਓ ਦੇ ਉਹਨਾਂ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਕਿਉਂਕਿ ਕਈ ਕਿੱਲਿਆਂ 'ਚ ਪਾਰਕ ਹੈ ਨਾਲ ਬਹੁਤ ਹੀ ਸੁਹਾਣਾ ਮੌਸਮ ਹੈ ਨਾਲ ਅਤੇ ਨਾਲ ਦੇ ਨਾਲ ਇੱਕ ਛੋਟੀ ਜਿਹੀ ਜਲਦਾ ਪਾਣੀ ਚਸ਼ਮਾ ਜਿਹਾ ਨਿਕਲਦਾ ਜਿਹੜਾ ਕਿ ਬਹੁਤ ਹੀ ਸੁੰਦਰ ਦ੍ਰਿਸ਼ ਇੱਥੇ ਬਣਾਉਂਦਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਤਾਂ ਬਹੁਤ ਵਧੀਆ ਹੋਏ ਨੇ ਨਾਲ ਪਾਰਕ ਦੇਖ ਕੇ ਵੀ ਬਹੁਤ ਹੀ ਰੂਹ ਖੁਸ਼ ਹੋਈ ਹੈ ਗੁਰਬਾਣੀ ਦਾ ਨਾਲ ਨਾਲ ਉੱਥੇ ਅਧਿਐਨ ਚੱਲ ਰਿਹਾ ਸੀਗਾ ਗੁਰਬਾਣੀ ਨਾਲ ਨਾਲ ਛੋਟੇ ਛੋਟੇ ਸਪੀਕਰਾਂ ਦੇ ਰਾਹੀਂ ਅੰਦਰ ਲੱਗਿਆ ਸੀ ਉਹ ਬਹੁਤ ਹੀ ਸੁੰਦਰ ਦ੍ਰਿਸ਼ ਮਨ ਨੂੰ ਛੂੰਦਾ ਹੈ ਸਾਰਾ ਮਨ ਨੂੰ ਛੂਣ ਵਾਲਿਆ ਸੀ ਵਾਹਿਗੁਰੂ ਔਰ ਇਹ ਜਾਲੇ ਜੀ ਜਿੱਥੋਂ ਪ੍ਰਵਾਹ ਕਰਦੇ ਨੇ ਉਹ ਵੀ ਦਿਖਾਉਂਦੇ ਨੇ ਆਪ ਨੂੰ ਬਿਲਕੁਲ ਨੀਟ ਐਂਡ ਕਲੀਨ ਵਾਟਰ ਹੈ ਔਰ ਚੱਲਦਾ ਪਾਣੀ ਔਰ ਇਹ ਦੇਖ ਸਕਦੇ ਹੋ ਫੁੱਲ ਜਿਹੜੇ ਰੱਖੇ ਨੇ ਕਿਸੇ ਨੇ ਔਰ ਚੱਲਦਾ ਆ ਪਾਣੀ ਵਾਹਿਗੁਰੂ ਹਾਂਜੀ ਵੀਰ ਸਾਹਿਬ ਸਭ ਤੋਂ ਅੱਛਾ ਲੱਗ ਰਿਹਾ ਇੱਥੇ ਆਉਂਦੇ ਬਹੁਤ ਹੀ ਵਧੀਆ ਮੈਂ ਤੁਹਾਡੇ ਕੋਲ ਪਹਿਲਾਂ ਤੁਹਾਡੀ ਰੀਲ ਦੇਖੀ ਸੀਗੀ ਉਹਦੇ ਤੁਹਾਡੇ ਤੁਸੀਂ ਆਪਣੀ ਸਿਸਟਰ ਦੇ ਨਾਲ ਇੱਥੇ ਆਏ ਸੀ ਉਦੋਂ ਮੈਂ ਦੇਖੀ ਪਰ ਉਦੋਂ ਦੇਖਣ ਦਾ ਅੱਜ ਜੋ ਅੱਖਾਂ ਦੇਖਿਆ
ਅਤੇ ਮੈਨੂੰ ਬਹੁਤ ਹੀ ਵਧੀਆ ਪਾਰਕ ਲੱਗਿਆ। ਖਾਸ ਕਰਕੇ ਗੁਰਬਾਣੀ ਜਿਹੜੀ ਚੱਲਦੀ ਪਈ ਆ ਉਹਦੇ ਵਿੱਚ ਨਾਲ ਪੱਥਰ ਟਾਈਪ ਸਪੀਕਰ ਜਿਹੇ ਨੇ, ਬਹੁਤ ਹੀ ਸੁੰਦਰ ਨੇ, ਬਹੁਤ ਹੀ ਕਮਾਲ ਦਾ ਦ੍ਰਿਸ਼ ਹੈ। ਔਰ ਵੈਸੇ ਵੀ ਅੱਜ ਮੌਸਮ ਬਹੁਤ ਵਧੀਆ, ਔਰ ਆਪਣਾ ਇੰਨਾ ਮੌਸਮ ਵਧੀਆ, ਉੱਥੇ ਗੁਰੂ ਘਰ ਦੇ ਦਰਸ਼ਨਾਂ ਦੇ ਵੀ ਤੁਸੀਂ ਬਹੁਤ ਕਰਵਾਇਆ, ਤੁਹਾਡਾ ਬਹੁਤ ਬਹੁਤ, ਤੁਹਾਡਾ ਵੀ ਜੀਓ ਕਨੇਡਾ ਚੈਨਲ ਦਾ ਵੀ ਮਤਲਬ ਬੇਦੀ ਸਾਹਿਬ ਆਪਦਾ, ਲੇਕਿਨ ਵਾਕਈ ਜਗ੍ਹਾ ਯਾਰ ਮਜ਼ਾ ਆ ਰਿਹਾ, ਬਹੁਤ ਮਜ਼ਾ ਆ, ਬਹੁਤ ਅਗਰ ਕੈਨੇਡਾ ਕੰਟਰੀ ਜਾਓ ਤਾਂ ਇਸ ਜਗ੍ਹਾ 'ਤੇ ਆਉਣਾ ਚਾਹੀਦਾ ਯਾਰ। ਮੇਰੀ ਬੇਨਤੀ ਹੈ ਜਦੋਂ ਆਓ ਨਾਲ ਆਪਣਾ ਇੱਥੇ ਜ਼ਰੂਰ ਦਰਸ਼ਨ ਕਰੋ। ਓਹੋ ਚੱਲਦਾ ਹੋਇਆ ਪਾਣੀ ਬੜਾ ਵਧੀਆ, ਮਜ਼ਾ ਆ ਰਿਹਾ ਭਾਜੀ। ਪੇਪੈਨੀ ਕੇ ਨਾਮ ਕੀ ਐਪ ਹੈ ਜਿਸਕੋ ਆਪ ਯੂਜ ਕੀਜੀਏ, ਬਹੁਤ ਟਰਸਟਿਡ ਐਪ ਹੈ, ਆਪਕੇ ਵਿਸ਼ਵਾਸ ਕਾ ਪ੍ਰਤੀਕ ਪੇਪੈਨੀ। ਇਨਕੇ ਆਪ ਪ੍ਰਾਈਜ਼ ਵੀ ਚੈੱਕ ਕਰ ਸਕਤੇ ਹੈ ਗੂਗਲ ਪਰ, ਸਬਸੇ ਬੈਸਟ ਪ੍ਰਾਈਜ਼ ਹੋ ਸਕੇ ਇਨਕੇ, ਰੋਜ਼ ਆਪ ਚੈੱਕ ਕਰ ਸਕਤੇ ਹੋ ਗੂਗਲ ਪਰ ਇਨਕੇ ਕਿਆ ਪ੍ਰਾਈਜ਼ ਚੱਲ ਰਿਹਾ ਹੈ, ਇੱਕ ਕੈਨੇਡੀਅਨ ਡਾਲਰ ਕਾ ਕਿਆ ਪ੍ਰਾਈਜ਼ ਹੈ, ਔਰ ਸਬਸੇ ਬੈਸਟ ਪ੍ਰਾਈਜ਼ ਦੇਤੇ ਹੈ ਪੇਪੈਨੀ ਵਾਲੇ। ਇਸਕੋ ਆਪ ਯੂਜ ਕੀਜੀਏ ਅਗਰ ਆਪ ਕੈਨੇਡਾ ਕੰਟਰੀ, ਯੂਕੇ ਜਾਂ ਯੂਰੋਪ ਸੇ ਪੈਸਾ ਭੇਜਣਾ ਚਾਹਤੇ ਹੈ ਇੰਡੀਆ, ਤੋ ਸਬਸੇ ਬੈਸਟ ਆਪਸ਼ਨ ਹੈ ਆਪਕੇ ਪਾਸ ਪੇਪੈਨੀ ਕਾ ਯੂਜ ਕੀਜੀਏ। ਆਪ ਯੂਜ ਕੀਜੀਏ, ਸਬਸੇ ਬੈਸਟ ਪ੍ਰਾਈਜ਼ ਹੈ ਇਨਕੇ, ਆਪ ਕਹੀਂ ਸੇ ਵੀ ਕੰਪੇਅਰ ਕਰ ਸਕਤੇ ਹੈ, ਔਰ ਸਬਸੇ ਅੱਛੀ ਬਾਤ ਹੈ ਕਿ ਜ਼ੀਰੋ ਟ੍ਰਾਂਸਫਰ ਫੀਸ ਹੈ, ਯਾਨੀ ਕਿ ਕੋਈ ਪੈਸਾ ਆਪਕਾ ਲਗੇਗਾ ਨਹੀਂ ਅਗਰ ਆਪ ਇੰਡੀਆ ਪੈਸਾ ਭੇਜਤੇ ਹੈ, ਔਰ 24/7 ਯਾਨੀ ਕਿ 24 ਘੰਟੇ ਆਪਕੋ ਕਸਟਮਰ ਸਰਵਿਸ ਵੀ ਮਿਲੇਗੀ, ਤੋ ਆਪਕੋ ਘਬਰਾਨੇ ਕੀ ਕੋਈ ਜ਼ਰੂਰਤ ਨਹੀਂ ਰਹੇਗੀ। ਔਰ ਅਗਰ ਆਪਣੇ ਦੋਸਤੋਂ ਕੋ ਆਪ ਯੇ ਸ਼ੇਅਰ ਕਰਤੇ ਹੈ ਤੋ ਵੋ ਵੀ ਅਰਨ ਕਰੇਂਗੇ, ਪੈਸੇ ਕੋ ਰਾਬ ਵੀ ਕਰੇਂਗੇ, ਔਰ ਡਿਸਕ੍ਰਿਪਸ਼ਨ ਇਸਕਾ ਲਿੰਕ ਹੈ, ਯੂਜ ਕੀਜੀਏ ਔਰ ਕੀਜੀਏ ਇੰਜੋਏ, ਪੇਪੈਨੀ ਯਾਦ ਰੱਖੀਏ। ਕਮਲਜੀਤ ਸਿੰਘ ਜੀ, ਜੀਓ ਕਨੇਡਾ ਸਾਹਿਬ, ਤੁਹਾਡਾ ਬਹੁਤ ਧੰਨਵਾਦ ਜਿਹੜੇ ਦਰਸ਼ਨ ਕਰਾਏ ਨੇ ਬੇਦੀ ਸਾਹਿਬ ਦਾ। ਇਹਦੇ ਬਾਰੇ ਤੁਸੀਂ ਤੁਸੀਂ ਪਹਿਲਾਂ ਵੀ ਆਏ ਹੋ, ਇਹ ਜਗ੍ਹਾ ਮੈਨੂੰ ਬੜੀ ਪਿਆਰੀ ਲੱਗਦੀ ਹੈ, ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਬੜਾ ਛੁੰਦੀ ਹੈ, ਬੜਾ ਸਕੂਨ ਮਿਲਦਾ ਇੱਥੇ ਆ ਕੇ, ਬੜੀ ਪੀਸਫੁਲੀ ਜਗ੍ਹਾ ਹੈ। ਮੈਂ ਆਪਣੀ ਸਿਸਟਰ ਨਾਲ ਵੀ ਆਇਆ ਤਾਂ ਪਹਿਲਾਂ ਮੈਂ ਇਕੱਲਾ ਵੀ ਆਇਆ ਸਾਂ, ਔਰ ਅੱਜ ਇਤਫਾਕ ਦੀ ਗੱਲ ਹੈ ਬੇਦੀ ਸਾਹਿਬ ਨਾਲ ਜਾ ਤਾਂ ਰਹੇ ਸਾਂ ਕਿਸੇ ਹੋਰ ਮਾਹੌਲ 'ਚ, ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬੜੀ ਪਿਆਰੀ ਜਗ੍ਹਾ ਹੈ, ਰੀਅਲੀ ਬਹੁਤ ਹੀ, ਮੈਨੂੰ ਵੀ ਬਹੁਤ ਮਨ ਛੂਹਣ ਵਾਲੀ ਇੱਕ ਜਗ੍ਹਾ ਮਿਲੀ ਹੈ, ਬਹੁਤ ਹੀ ਸੁੰਦਰ ਸੀਗਾ, ਬਹੁਤ ਹੀ ਸੁੰਦਰ ਨਜ਼ਾਰਾ, ਜਿੱਥੇ ਗੁਰੂ ਘਰ ਬਹੁਤ ਵਧੀਆ ਵੱਡਾ ਬਣਿਆ ਹੋਇਆ, ਉੱਥੇ ਆਪਣਾ ਪਾਰਕ ਵੀ ਬਹੁਤ ਵਧੀਆ, ਖਾਸ ਕਰਕੇ ਗਰਮੀਆਂ ਦੇ ਵਿੱਚ ਤਾਂ ਬਹੁਤ ਹੀ ਬੜਾ ਪਿਆਰਾ ਲੱਗਦਾ, ਬਹੁਤ ਹੀ ਪਿਆਰਾ, ਕਿਉਂਕਿ ਮਾਹੌਲ ਦੇਖੋ ਇੱਥੇ ਤਾਂ ਕਿੰਨਾ ਪਿਆਰਾ ਹੈ, ਹੋਣ ਦੇ ਬਾਵਜੂਦ ਵੀ ਬਹੁਤ ਹੀ ਨਜ਼ਾਰਾ ਬਹੁਤ। ਮੈਂ ਤਾਂ ਇੱਕ ਮਹੀਨੇ ਤੀਜੀ ਚੌਥੀ ਉਹਦੀ ਆਇਆ, ਤਾਂ ਜ਼ਰੂਰ ਆਓ ਅਗਰ ਇੱਥੇ ਆਓ ਤਾਂ ਯਾਰ, ਬਹੁਤ ਵਧੀਆ ਮਾਹੌਲ ਹੈ, ਬਹੁਤ ਵਧੀਆ ਪੀਸ ਹੈ, ਦਿਲ ਨੂੰ ਸ਼ਾਂਤੀ ਮਿਲਦੀ ਹੈ, ਮੰਜ਼ਿਲ ਗਈ ਬੰਦੇ ਦੀ, ਨੇੜੇ ਨੇੜੇ ਹੀ ਸਾਰੇ ਗੁਰਦੁਆਰੇ ਨੇ, ਥੋੜ੍ਹੇ ਥੋੜ੍ਹੇ 15-15 ਜ਼ਿਆਦਾ ਦੇਰ ਨਹੀਂ ਲੱਗਦੀ, ਗੁਰਦੁਆਰਿਆਂ ਦੇ ਦਰਸ਼ਨ ਅਸੀਂ ਕੀਤੇ ਨੇ, ਮੈਂ ਬਹੁਤ ਧੰਨਵਾਦੀ ਹਾਂ ਵੀਰ ਦਾ ਆਪਣੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੇਦੀ ਸਾਹਿਬ ਦੇ ਕਦਮ ਪਏ ਨੇ, ਧੁੱਪ ਵੀ ਚੜ ਗਈ ਹੈ, ਚੜਿਆ ਸੂਰਜ ਦੇਵਤਾ ਨੂੰ ਖੰਡੇ ਧਾਰੀ, ਧੰਨ ਧੰਨ ਬਾਬਾ ਨਾਨਕ ਜੀ ਦੁਨੀਆਂ ਤਾਰੀ, ਇਹ ਜਗ੍ਹਾ ਕਿੰਨੀ ਪਿਆਰੀ, ਔਰ ਬਹਿਣ ਦਾ ਵੀ ਵਧੀਆ ਹਿਸਾਬ ਸਾਬ ਲੱਗਿਆ, ਬਹੁਤ ਹੀ ਤੁਹਾਡੀ ਵੇਖ ਸਕਦੇ ਹੋ, ਵਾਰ ਵਾਰ ਧੰਨਵਾਦ ਕਰਨ ਜੀ ਕਰਦਾ, ਬਿਲਕੁਲ ਵਧੀਆ ਜੀ। ਔਰ ਇਹ ਸਾਹਮਣੇ ਗੁਰੂ ਘਰ, ਮੌਕਾ ਲੱਗ ਜਾ ਤੇ ਜ਼ਰੂਰ ਆਓ ਯਾਰ ਇੱਥੇ। ਮੇਰੀ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ, ਖਾਸ ਕਰਕੇ ਸਟੂਡੈਂਟਸ ਨੂੰ ਬੇਨਤੀ ਹੈ, ਆਪਣਾ ਗੁਰਦੁਆਰਾ ਸਾਹਿਬ ਦੇ ਇੱਥੇ ਦਰਸ਼ਨ ਕਰਨ, ਉੱਥੇ ਪਾਰਕ ਨੂੰ ਦੇਖ ਕੇ ਵੀ ਆਪਣਾ ਦੁਨਿਆਵੀ ਤੌਰ 'ਤੇ ਵੀ ਆਪਣਾ ਆਨੰਦ ਲੈਣ ਆਪਣਾ ਪਾਰਕ ਦਾ। ਨਹੀਂ ਬਹੁਤ ਵਧੀਆ ਹੈਗਾ, ਬਹੁਤ ਆਉਣਾ ਜ਼ਰੂਰ ਚਾਹੀਦਾ ਇੱਥੇ, ਬੱਚਿਆਂ ਨੂੰ ਦਿਖਾਉਣ ਵਾਲੀ ਜਗ੍ਹਾ, ਖਾਸ ਕਰਕੇ ਜਿਹੜਾ ਗੁਰਬਾਣੀ ਦਾ ਚੱਲਦਾ ਨਾਲ ਵਾਹ, ਉਹ ਬਹੁਤ ਹੀ ਸੁੰਦਰ ਦ੍ਰਿਸ਼ ਬਣਦਾ ਇੱਥੇ, ਬੱਚੇ ਇੰਜੋਏ ਵੀ ਕਰਨਗੇ ਆਉਣ ਦੇ ਬਾਅਦ ਇੱਥੇ। ਹਾਂਜੀ, ਸ਼ੁਕਰੀਆ ਵੀ ਅਦਾ ਕਰਾਂਗੇ ਭਾਈ ਜੀ, ਨਾਲ ਚੱਲਣ ਡਿਆ, ਨਾਲ ਆਪਣਾ ਬੈਠਣ ਨੂੰ ਜਗ੍ਹਾ ਪਾਰਕ 'ਚ ਬਹੁਤ ਵਧੀਆ ਬਣਾ ਰੱਖੀ ਹੈ, ਅਤੇ ਪਾਰਕ ਵੀ ਬਹੁਤ ਹੀ ਵਧੀਆ ਹੈ, ਉਹ ਗਰਮੀ ਇੱਥੇ ਇੰਨਾ ਵਧੀਆ ਮੌਸਮ ਆਉਂਦੇ ਨੇ, ਵਧੀਆ ਫੁੱਲ ਆਉਂਦੇ ਨੇ, ਬਹੁਤ ਵਧੀਆ, ਬਹੁਤ ਵਧੀਆ ਬਣਾਇਆ ਜੀ ਇਹਨਾਂ ਨੇ, ਇਹਨਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇਹਦੇ 'ਚ ਮਿਹਨਤ ਕੀਤੀ ਹੈ, ਸਭ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਚਲੋ ਜੀ, ਕੀਰਤਪੁਰ ਪਾਰਕ, ਵਾਹਿਗੁਰੂ, ਕੀਰਤਪੁਰ ਸਭ ਪਾਰਕ ਨਾਮ ਰੱਖ ਦਿੰਦੇ, ਹੋਰ ਜ਼ਿਆਦਾ ਅੱਛਾ, ਜ਼ਿਆਦਾ ਅੱਛਾ, ਪਰ ਚਲੋ ਆਪੋ ਆਪਣਾ ਹਿਸਾਬ ਤਾਂ ਹੁੰਦਾ, ਨਹੀਂ ਇਹ ਕੋਈ ਜ਼ਿਆਦਾ ਵੱਡੀ ਚੋੜੀ ਗੱਲ ਹੈ ਨਹੀਂ ਸੀ ਮੇਰੇ ਖਿਆਲ ਨਾਲ ਬੇਦੀ ਸਾਹਿਬ। ਹਾਂਜੀ ਹਾਂਜੀ, ਹੋਣਾ ਚਾਹੀਦਾ ਵੈਸੇ ਕੀਰਤਪੁਰ ਸਾਹਿਬ ਵੀ, ਪਾਰਕ ਹੁੰਦਾ ਜ਼ਿਆਦਾ, ਨਾ ਵੀ ਠੀਕ ਹੈ।
ਹੋਰ ਸਗੋਂ ਵਡਿਆਈ ਮਿਲਦੀ ਇਹਨਾਂ ਨੂੰ। ਹਾਂ, ਸਾਰਿਆਂ ਨੂੰ ਬੇਨਤੀ ਆ ਆਪਣਾ ਜਿੱਥੇ ਆਪਣਾ ਗੁਰੂ ਘਰ ਆਉਣ, ਗੁਰੂ ਘਰ ਦੇ ਦਰਸ਼ਨ ਦਾਰੇ ਕਰਨ, ਕੀਰਤਪੁਰ ਪਾਰਕ 'ਚ ਵੀ ਆ ਕੇ ਆਪਣਾ। ਅਗਰ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਜ਼ਰੂਰ ਕਮੈਂਟ ਲਿਖੋ ਕਿ ਕੀਰਤਪੁਰ ਸਾਹਿਬ ਪਾਰਕ ਦਾ ਨਾਮ ਰੱਖਿਆ ਜਾਏ, ਤਾਂ ਕਿ ਔਰ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਪਹੁੰਚੇ ਮੈਨੇਜਮੈਂਟ ਕੋਲੋਂ ਔਰ ਇਹਦਾ ਨਾਮ ਚੇਂਜ ਕਰ ਦੇਣ ਜ਼ਿਆਦਾ ਅੱਛਾ। ਅਸੀਂ ਆਪਣਾ ਲਿਖ ਕੇ ਵੀ ਭੇਜਣ ਦੀ ਕੋਸ਼ਿਸ਼ ਕਰਾਂਗੇ ਵੀ ਆਪਣਾ ਇਹਨੂੰ ਲਿਖ ਕੇ ਭੇਜੀਏ ਵੀ ਇਹਦਾ ਨਾਂ ਜੇ ਹੋ ਸਕੇ ਕੀਰਤਪੁਰ ਸਾਹਿਬ ਕਰ ਦਿੱਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ। ਚਲੋ ਜੀ, ਥੈਂਕ ਯੂ ਸੋ ਮਚ ਜੀ ਬੇਦੀ ਸਾਹਿਬ, ਆਪਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਆਪ ਯਕੀਨ ਮੰਨਣਾ, ਮੈਂ ਜਦੋਂ ਵੀ ਕੀਰਤਪੁਰ ਸਾਹਿਬ ਪਾਰਕ ਆਇਆ ਮੈਨੂੰ ਬਹੁਤ ਅੱਛਾ ਲੱਗਦਾ ਹੈ। ਥੈਂਕ ਯੂ ਸੋ ਮਚ ਸਾਡੀ ਵੀਡੀਓ ਦੇਖਣ ਵਾਸਤੇ, ਇੰਨਾ ਪਿਆਰ ਔਰ ਸਪੋਰਟ ਕਰਨ ਵਾਸਤੇ ਆਪ ਸਾਰਿਆਂ ਦਾ ਦਿਲੀ ਧੰਨਵਾਦ। ਔਰ ਅਗਰ ਆਪ ਸਾਡੇ ਚੈਨਲ 'ਤੇ ਪਹਿਲੀ ਵਾਰ ਆ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ, ਪ੍ਰੈਸ ਬੈਲ ਆਈਕਨ। ਫਿਲਹਾਲ ਜਿਉਂਦੇ ਵਾਸਤੇ ਰਹੋ, ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। ਜੀਓ।